اللهم نشكرك فقد نبينا وغلبة طبرينا وكلة عددنا وكسرة عدونا وشدد في قلبنا وتظاهر الزمان علينا. صل على محمد وآل محمد. اللهم اجعل محياي ومحيا محمد وآل محمد ومماتي ممات محمد وآل محمد. اللهم ارزقني شفاعة الحسين يوم الورود وثبت لي قدم صدق عندك مع الحسين واصحاب الحسين وذرية الحسين. رب صل على محمد وآل محمد. صلوات على محمد وآل بيت محمد. بیٹے گل سنو سید ہو تھی جو امداد کر سکتے ہو کرو. بسم اللہ الرحمن الرحیم. ما تشاؤنا الا ان یشاء اللہ بآواز بلند صلوات اللہم نہایت واجب الاحترام حاضرین السامعین سنی شیعہ بھائی میرے تو بعد میرے اساتذہ تشریف فرما. خطبہ نے پہلے والے عرفان شاہی پڑھ دیا پہ انہاں رضی اللہ آکھیا جاتا ہے علیہ السلام تو منع کیتا جاتا ہے. توجہ ہے سامعین دی. بولو میرے نال مل کے بولو اونچا بولو سارے بولو حیدری. پھر میں رتو والے کا بھی ہوا بابے سجاد شاہ کو زاکری دی دعا بھی نہیں ہوگی تو جملہ بھی میں اپنا نہ پڑھا. آئی تو پہلے ممبر تے اس انداز ہی تو نہیں سنیا رضی اللہ دا مانا کی ہے. توجہ ایسا نہیں تھی رضی اللہ دا اللہ راضی ہوئے انجی گل ہے. پچھلے بھی پڑھنا میں تھوڑا جہا میرے بعد میرے استاد استاد بیٹھے رضی اللہ کا معنی کی ہے چاچا غلام رضا. توجہ ہے رضی اللہ اللہ راضی ہوئے. کدی قرآن پڑھ کے ویکھی زور میں نہیں لانا گلے چ درد بھی ہے لیکن اتنا وزنی جواب دیاں گا جتنی داد دے تھوڑی ہے. رضی اللہ کا معنی ہے اللہ راضی ہوئے تو قرآن پڑھ کے ویکھا جنہ دی رضا اللہ اپنی رضا آکھے. بولو میرے نال جنہ لفظاں دی سمجھ آوے جنہ دی رضا اللہ اپنی رضا کے او دے تے اللہ راضی کیویں او تے چاہندا ہے اے راضی ہون تے میں تاں ہواں او تے چاہندا ہے اے راضی ہون تے میں راضی ہواں. بس اتنا کی میں پڑھنا ہوں. اسی جڑے سارے کام چھڑ کے آ کے مٹی تے بہ جانے ہیں اور مظلوم نو رونے ہیں ایدی کچھ ثواب بھی ہے یا کوئی نہ کوئی اجر بھی ہے یا کوئی نہ توجہ میرے پاس ہوئے ماحول مسائل چکے پیچھے نہیں توجہ کرنی تھوڑا جہا پڑھنا ہے. امام صادق کو ایک شخص آیا تھا کہ آندا پتر رسول دا کہ جڑا حسین دے غم وچ روندا ہے اوہدا ثواب کتنا. امام صادق فرمایا من بقا علی حسین لہو اجر مئت شہید کہ جڑا حسین دے غم وچ روندا ہے اوہدا ایک ایک آنسو سو سو شہید برابر ثواب بڑھ لو جاندا. اللہ اکبر اللہ اکبر. کرونا فضول نہیں. میں ایک روایت اور پڑھ کے دس دیاں اسی جڑے رونے ہاں ساڈی بطول دی نگاہ چ قدر کتنی ہے. میری ذاکری تھوڑی جی تبلیغی ہوندی ہے نعرے والی اتنی نہیں ہوندی سمجھن والی ہوندی ہے. میں اپنے بزرگاں تو یہ چیز لئی کہ سمجھاؤ لوگاں دسو اسی جے رونے ہاں آؤ کتاب پڑھ کے ویکھ لے. بی بی پاک دا جدن جناب مولا علی نال عقد ہویا نا تو نبیوں نے سردار پوچھیا بطول حق مار کی ہو گئے. لفظاں دا میں ذمہ دار ہاں سوابے والے حق مار کی ہو گئے تو بی بی فرمان دی ہے کہ کائنات دیاں عورتاں دا حق مار بھی درم و دینار ہو تے بطول بھی درم و دینار لگے اوناں ہی تے بطول چ فرق کی ہے. اکھے کی حق مار ہو گئے. فرمایا میں ایک سند لکھ دیو جس تے تواڈے بھی دستخط ہوں علی دے بھی ہوں. کی سند ہوئے فرمایا ہوئے تو میں ہی کچھ لکھوانا ہے جنا میرے حسین نو لان دیا ویکھا نہیں ہے وہ اگر میرے حسین نو رون میں نہ دی بخشش کروا دوں. اللہ صدقے اللہ صدقے اللہ. چلو میں ایک اور روایت پڑھ کے پھر میں کوئین کرا.
ਤਮਹੀਦਾਂ ਨੇ ਕੋਲ ਜੁਮਲਾ ਗਿਆ। ਹਰ ਜ਼ਾਕਰ ਪੜ੍ਹਦਾ ਜਨਾਬ ਉਮੇ ਐਮਨ ਤੋਂ ਰਿਵਾਇਤ ਹੈ ਕਿ ਬੀਬੀ ਫਰਮਾਇਆ ਜਦਨ ਤੱਕ ਤਸਬੀਹ ਦੀ ਆਵਾਜ਼ ਆਵੇ ਸਮਝੀ ਬਤੂਲ ਜ਼ਿੰਦਾ ਹੈ। ਇੰਜੀ ਗੱਲ ਇਹ ਦਰਵਾਜ਼ਾ ਬੰਦ ਕਰਦੇ ਹਸਨ ਹੁਸੈਨ ਨੂੰ ਨਾਨੇ ਦੀ ਕਬਰ 'ਤੇ ਜੋੜ ਦਿੱਤਾ, ਮੌਲਾ ਕਾਇਨਾਤ ਮਸਜਿਦ 'ਚ ਟੁਰ ਗਿਆ, ਆਪ ਮੁਸੱਲੇ ਇਬਾਦਤ 'ਤੇ ਬਹਿ ਗਏ। ਤਾਂ ਬੀਬੀ ਪਾਕ ਫਰਮਾਇਆ ਜਦਨ ਤਾਈਂ ਤਸਬੀਹ ਦੀ ਆਵਾਜ਼ ਆਵੇ ਸਮਝੀ ਬਤੂਲ ਜ਼ਿੰਦਾ ਹੈ, ਜਿਸ ਵੇਲੇ ਤਸਬੀਹ ਦੀ ਆਵਾਜ਼ ਮੁੱਕ ਜਾਏ ਸਮਝੇ ਦੁਨੀਆ ਤੋਂ ਟੁਰ ਗਈ ਗਏ। ਸਵਾਲੇ ਵਾਲੇ ਕਦੀ ਸੋਚੀ ਉਹ ਤਸਬੀਹ ਕੀ ਹੈ? ਕਿਤਾਬ ਦਾ ਨਾਮ ਬਹੂਰੁਲ ਉਮਾ, ਉਹ ਤਸਬੀਹ ਕੀ ਆਈ? ਜਨਾਬ ਉਮੇ ਅਹਿਮਦ ਰਿਵਾਇਤ ਕਰਦੇ ਜਿਸ ਮੈਂ ਦਰਵਾਜ਼ਾ ਬੰਦ ਕੀਤਾ ਨਾ ਤੇ ਰੋ ਰੋ ਕੀ ਹੋ ਜਾਂਦੀ, ਮੇਰਾ ਅੱਲਾ ਮੇਰੇ ਹੁਸੈਨ ਦੇ ਰੋਣ ਵਾਲਿਆਂ ਦੇ ਗੁਨਾਹ ਮਾਫ ਫਰਮਾਈ। ਆਪਣੀ ਕਦਰ ਤੇ ਵੇਖ ਤੇਰੀ ਕਦਰ ਕਿਤਨੀ ਯਾਰ, ਆਖਰੀ ਵੇਲੇ ਦੀ ਬਤੂਲ ਤੇ ਨਹੀਂ ਭੁੱਲੀ। ਅੱਲਾਹ ਅਕਬਰ, ਤੇਰੇ ਰੋਣ ਨਾਲ ਜੰਨਤ ਵਾਜੋ। ਪੌਣੇ ਦੋ ਸਾਲ ਬਾਅਦ ਸ਼ਾਮ ਦੇ ਅਮਨ ਨੇ ਬਾਕੀ ਮੈਨੂੰ ਕੁਝ ਹੋਰ ਆਖਿਆ ਗਿਆ ਸੀ, ਲੇਕਿਨ ਵਕਤ ਦੀ ਮੁਨਾਸਬਤ ਨਾਲ ਮੈਂ ਛੋਟਾ ਹਿੱਸਾ ਪੜ੍ਹਨ ਲਗਾ। ਇਨਸ਼ਾਅੱਲਾ ਫਿਰ ਕਿਸੇ ਮਕਾਮ ਤੇ ਹੁਕਮ ਦੀ ਤਾਮੀਲ ਹੋਵੇਗੀ। ਪੌਣੇ ਦੋ ਸਾਲ ਬਾਅਦ ਸ਼ਾਮ ਦੇ ਅਮਨ ਨਿਭਾ ਕੇ ਅਲੀ ਦੀ ਧੀ ਮਦੀਨੇ ਆਈ। ਅੱਲਾ ਕੁਰਾਨ ਨੇ ਚਾਹ ਕੇ ਇਹਨਾਂ ਨਾਲ ਮਵੱਦਤ ਕਰੋ, ਅਲੈ ਅਜਰਨ ਇਲਾ ਅਲ ਮਵੱਦਤ ਫਿਲ ਕੁਰਬਾ। ਜੀ ਬਿਸਮਿਲ੍ਲਾ, ਮੈਂ ਦੱਸਣ ਲੱਗਾ, ਮੈਂ ਰਿਵਾਇਤੋਂ ਹੀ ਪੜ੍ਹਨ ਲੱਗਾ। ਮੇਰਾ ਇਮਾਨ ਹੈ ਕੋਈ ਐਸਾ ਬੰਦਾ ਨਹੀਂ ਜਿਹਦੀ ਹਾਇ ਨਾ ਨਿਕਲੇ। ਜਿਹੜਾ ਬੰਦਾ ਇਸ ਨੀਅਤ 'ਤੇ ਆਇਆ ਕਿ ਮੈਂ ਬਤੂਲ ਦੀਆਂ ਧੀਆਂ ਦਾ ਭਰੋਸਾ ਦੇਣਾ, ਉਹ ਹਾਇ ਜ਼ਰੂਰ ਕਰੇਗਾ। ਜਦਨ ਪੌਣੇ ਦੋ ਸਾਲ ਬਾਅਦ ਮਦੀਨੇ ਤੋਂ ਕਰਬਲਾ, ਕਰਬਲਾ ਤੋਂ ਕੂਫਾ, ਕੂਫਾ ਤੋਂ ਸ਼ਾਮ, ਸ਼ਾਮ ਤੋਂ ਕਰਬਲਾ, ਕਰਬਲਾ ਤੋਂ ਮਦੀਨਾ, ਪੌਣੇ ਦੋ ਸਾਲ ਦਾ ਅਰਸਾ ਬਣਦਾ। ਉਹ ਜਿਹੜਾ ਨਾਨੇ ਦੀ ਉਮਰ ਤੱਕ ਆਈ ਨਾ, ਅੱਲਾ ਕੁਰਾਨ ਨੇ ਚਾਹ ਕੇ ਇਹਨਾਂ ਨਾਲ ਮਵੱਦਤ ਕਰਿਆ ਜੀ, ਇਹਨਾਂ ਨਾਲ ਮੁਹੱਬਤ ਕਰਿਆ ਜੀ। ਉਹ ਜਿਹੜਾ ਨਾਨੇ ਦੀ ਉਮਰ ਅਲੈ ਅਜਰਨ ਇਲਾ ਮਵੱਦਤ ਫਿਲ ਕੁਰਵਾ ਦਿੱਤਾ ਹੈ, ਲਫ਼ਜ਼ਾਂ ਦੀ ਮਾਫ਼ੀ ਦਿਆ। ਬਜ਼ੁਰਗਾਂ ਤੋਂ ਰਿਵਾਇਤ ਇਹ ਆਉਂਦੇ ਹਨ ਕਿ ਆਕਾ ਤਬਰੇਜ਼ੀ ਰਿਵਾਇਤ ਕਰਦੇ ਹਨ ਕਿ ਜਦੋਂ ਪੌਣੇ ਦੋ ਸਾਲ ਬਾਅਦ ਸ਼ਾਮ ਦੇ ਅਮਨ ਨਿਭਾ ਕੇ ਅਲੀ ਦੀਦੀ ਮਦੀਨੇ ਆਈਏ, ਬੀਬੀ ਫਿਜ਼ਾ ਕਸਮਾਂ ਚਾਹ ਚਾਹ ਕੇ ਆਉਂਦੀ, ਮੰਨ ਜਾਓ ਹੀਓ ਜ਼ੈਨਬ। ਅੱਲਾਹ ਅਕਬਰ, ਅੱਲਾਹ ਅਕਬਰ, ਮਾਲਕ ਤੇਰੀ ਹਾਇ ਕਬੂਲ ਫਰਮਾਏ। ਅਲੀ ਦੀਆਂ ਧੀਆਂ ਤੇ ਹਮੇਸ਼ਾ ਵਸਦਾ ਰੱਖਿਆ, ਦੁਨੀਆਂ ਦਾ ਕੋਈ ਕੰਮ ਨਾ, ਪਹਿਚਾਣ ਦਾ ਕੋਈ ਨਾ। ਕਦੀ ਇੰਜ ਵੀ ਹੋਇਆ ਹਰ ਕਿਸੇ ਦੇ ਕਬਰਸਤਾਨ ਦੀ ਹੱਦ ਸਵਾਵੇ ਵਾਲਿਓ, ਅਲੀ ਦੇ ਪੁੱਤਰਾਂ ਦੇ ਕਬਰਸਤਾਨ ਦੀ ਹੱਦ ਕੋਈ ਨਾ। ਅੱਲਾਹ, ਗੱਲ ਪੁੱਤਰਾਂ 'ਤੇ ਹੁੰਦੀ, ਤੁਸੀਂ ਕਦੀ ਵੀ ਨਾ ਰੋਂਦੇ, ਜਿਹੜੀਆਂ ਘਰ ਤੋਂ ਬਾਹਰ ਕਦੀ ਨਾ ਆਈਆਂ, ਉਹਨਾਂ ਦੇ ਕਬਰਸਤਾਨਾਂ ਦੀ ਵੀ ਹੱਦ ਕੋਈ ਨਹੀਂ। ਵੇਖ ਤੁਸੀਂ ਖਰਚਾ ਕਿਤਨਾ ਵਾਲਾ ਦੇ ਅਲੀ ਦਾ। ਅੱਲਾਹ, ਨਾਨੇ ਦੀ ਕਬਰ 'ਤੇ ਨਾਨਾ ਮੈਂ ਜ਼ੈਨਬ ਹਾਂ, ਨਾਨਾ ਮੈਂ ਸ਼ਾਮ 'ਚੋਂ ਆਈ ਹਾਂ, ਨਾਨਾ ਤੇਰਾ ਦੀਨ ਬਚਾ ਨਹੀਂ ਹੈ। ਲਫ਼ਜ਼ ਦੀ ਕਦਰ ਤੁਸਾਂ ਕਰਨੀ ਹੈ। ਰੋ ਰੋ ਕੇ ਆਂਦੀ, ਨਾਨਾ ਜਿਨ ਮੋਹਰ ਤੇ ਚਾਹ ਚਾਹ ਥੱਕਦਾ ਨਾ ਇਹਨਾਂ ਹੁਸੈਨ, ਉਹ ਕੋਈ ਨਾ ਆਇਆ। ਅੱਲਾਹ, ਉਹ ਕੋਈ ਨਾਨਾ, ਤੇਰਾ ਦੀਨ ਬਚ ਗਿਆ, ਮੇਰਾ ਵਿਹੜਾ ਉਜੜ ਗਿਆ। ਪੀਰ ਸਜਾਦ ਸ਼ਾਹ ਮੇਰੇ ਉਸਤਾਦ ਜੀ, ਉਹਨਾਂ ਤੋਂ ਦੁਆ ਲੈਣੀ, ਮੈਂ ਪਾਕਿਸਤਾਨ ਦੇ ਜਿਸ ਖਿੱਤੇ 'ਤੇ ਵੀ ਇਹ ਲਫ਼ਜ਼ ਪੜ੍ਹਿਆ, ਮੈਨੂੰ ਮਾਲਕਾਂ ਆਪਣਾ ਅਤਾ ਕੀਤਾ, ਮੇਰੀ ਜ਼ਾਕਰੀ ਤੋਂ ਵੱਡਾ ਹੈ, ਹਾਏ ਜ਼ਰੂਰ ਕਰਿਆ ਜੇ। ਇਹਦੇ ਨਾਨੇ ਦੀ ਕਬਰ 'ਤੇ ਹੱਥ ਰੱਖਿਆ ਦੀ, ਨਾਨਾ 58 ਸਾਲ ਹੈ ਤੇਰੀ ਜ਼ੈਨਬ ਦੀ ਜ਼ਿੰਦਗੀ। ਲਫ਼ਜ਼ ਸਮਝਿਆ ਜੇ ਲਵਾਸਤੇ, 58 ਸਾਲ ਹੈ ਤੇਰੀ ਜ਼ੈਨਬ ਦੀ ਜ਼ਿੰਦਗੀ। ਨਾਨਾ ਇਹਨਾਂ 58 ਸਾਲਾਂ 'ਚ ਅੱਜ ਪਹਿਲਾ ਦਿਨ ਹੈ ਜਿਹਨੇ ਚਿੱਟਾ ਡੀ ਹੈ ਮੈਂ ਤੇਰੀ ਕਬਰ 'ਤੇ ਆਈ ਹਾਂ। ਅੱਲਾਹ ਅੱਲਾਹ ਅੱਲਾਹ, ਮਾਲਕ ਬੜੀ ਹਾਈ ਕਬੂਲ ਫਰਮਾਏ। ਅਲੀ ਦੀਆਂ ਧੀਆਂ ਤੇ ਹਮੇਸ਼ਾ ਵਸਦਾ ਰੱਖ। ਨਾਨਾ ਅੱਗੇ ਜਦਨ ਆਉਂਦੀ ਹੈ ਰਾਤ ਹੁੰਦੀ ਹੈ, ਨਾਨਾ ਅੱਗੇ ਮੇਰੇ ਨਾਲ ਕਲੀਜ਼ਾਂ ਆਉਂਦੀਆਂ ਕਬਰ 'ਚੋਂ ਬਾਹਰ, ਅੱਜ ਮੇਰੇ ਨਾਲ ਜ਼ਖਮੀ ਭਰ ਜਾਈਆਂ। ਬਜ਼ੁਰਗ ਪੜਦੇ ਆ ਨਾ ਐਂ ਬੁਰਕੇ 'ਚੋਂ ਉਹ ਜ਼ਖਮੀ ਕਮੀਜ਼ ਇਮਾਮ ਹੁਸੈਨ ਦੀ ਕੱਢ ਕੇ ਨਾ ਐਂ ਨਾਨੇ ਦੀ ਕਬਰ 'ਤੇ ਰੱਖੀ। ਸਵਾਵਿਆ ਜੋ ਹਲ ਗਈ ਨਬੀ ਦੀ ਕਬਰ, ਸੱਜਾਦ ਕਬਰ 'ਤੇ ਰੱਖ ਕਹਿੰਦੀ, ਨਾਨਾ ਹੌਸਲਾ ਕਰ, ਨਾਨਾ ਇਹ ਦਿਨ ਨੇ, ਮੈਂ ਤੇਰੇ ਪੁੱਤਰ ਦੀ ਕਮੀਜ਼ ਵੀ ਖਾਈ ਲਈ। ਨਾਨਾ ਕਦੀ ਰਾਤ ਨਾ ਮੌਕਾ ਮਿਲਿਆ ਤਾਂ ਮੈਂ ਆਪਣੀ ਕਮੀਜ਼ ਲੈ ਕੇ ਆਵਾਂਗੀ। ਹਾਏ ਹਾਏ, ਅੱਲਾਹ, ਨਾਨਾ ਫਿਰ ਤੂੰ ਆਪ ਇਨਸਾਫ ਕਰੀ, ਮੁਸਲਮਾਨਾਂ ਤੇਰੇ ਪੁੱਤਰਾਂ ਨੂੰ ਜ਼ਿਆਦਾ ਮਾਰਿਆ ਜਾਂ ਤੇਰੀਆਂ ਧੀਆਂ 'ਤੇ ਜ਼ਿਆਦਾ ਖਿਆਲ ਕੀਤਾ? ਅੱਲਾਹ ਅੱਲਾਹ ਅੱਲਾਹ, ਵਸਦਾ ਰਹੇ ਦੁਨੀਆਂ ਦਾ ਕੋਈ ਗਮ ਨਾ। ਨਾਨਾ
ਮੈਂ ਮਾਂ ਕੋਲ ਜਾਣਾ। ਉੱਠੀਏ ਮਾਂ ਦੀ ਕਬਰ 'ਤੇ ਆਈਏ, ਅੰਮਾ ਮੇਰਾ ਸਲਾਮ ਹੋਵੇ। ਅੰਮਾ ਤੂੰ ਸੁਹਾਬੀ ਦੇ ਦਰਬਾਰ ਗਈਆਂ ਹੈ, ਮੈਂ ਸ਼ਰਾਬੀ ਦੇ ਦਰਬਾਰ ਗਈਆਂ। ਅੰਮਾ ਤੇਰੇ ਨਾਲ ਕਲੀਜ਼ਾਂ ਹਨ, ਮੇਰੇ ਨਾਲ ਵਰਜਾਈਆਂ ਹਨ। ਮੈਂ ਲਫਜ਼ਾਂ ਦਾ ਜ਼ਿੰਮੇਦਾਰ ਹਾਂ, ਕਾਲ ਮੈਂ ਦੀਨ ਦੇ ਲਫਜ਼ ਨੂੰ ਆਂਦਨ ਕੇ ਜਨਾਬੇ ਸੈਦਾ ਕਮਰ ਤਾਈਂ ਬਾਹਰ ਆਏ ਤਾਂ ਫਰਮਾਂਦਨ ਮੇਰੇ ਪੁੱਤਰ ਦੀ ਕੋਈ ਨਿਸ਼ਾਨੀ, ਕੋਈ ਨਿਸ਼ਾਨੀ ਲੈ ਕੇ ਆਏਗੇ? ਐਂ ਨਾ ਬੁਰਕੇ ਚੂਹਾ ਜ਼ਖਮੀ ਕਮੀਜ਼ ਕੱਢੀ, ਅੰਮਾ ਹੈ ਤੇਰੇ ਪੁੱਤਰ ਦੀ ਨਿਸ਼ਾਨੀ। ਅਤੇ ਰੋ ਕੇ ਬਤੂਲਾਂ ਦੀ ਮਿਹਨਤ ਨਾ ਮੈਂ ਕਬਰ 'ਚ ਲੈ ਜਾਵਾਂ, ਜਦੋਂ ਮਾਦੀ ਆਇਆ ਨਾ ਮੈਂ ਅੱਖਾਂ ਦੀ ਵੇਖ ਤਾਂ ਸਹੀ ਨਾ ਤੇਰੇ ਦਾਤੇ 'ਤੇ ਜ਼ੁਲਮ ਕਿਤਨਾ ਕੀਤਾ ਹੈ। ਅੱਲਾਹ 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 ਅੱਲਾਹ। ਅੰਮਾ ਤੇਰੇ ਬਾਬੇ ਦੀ ਹਰ ਸ਼ਾ ਬਚ ਗਈ, ਮੇਰੇ ਬਾਬੇ ਦਾ ਬੇਟਾ ਚਲ ਗਿਆ। ਆਈਏ ਮੇਰਾ ਹਸਨ ਦੀ ਕਬਰ 'ਤੇ ਛੋੜ ਦਿੱਤਾ ਮਜ਼ਮੂਨ ਇੱਕ ਵਹਿਣ ਕਰਾਂ। ਹਸਨ ਜ਼ੈਨਬ ਦਾ ਸਲਾਮ ਹੋ ਗਈ। ਮੈਂ ਛੋਟੀ ਜਿਹੀ ਆਈ, ਨਾਨਾ ਦਾ ਹਸਨ ਮੇਰਾ ਵੀਰ ਹੈ, ਹੁਸੈਨ ਮੇਰਾ ਗਰੀਬ ਹੈ। ਵੀਰ ਮੈਨੂੰ ਵੰਡ ਨਹੀਂ ਹੋਈ, ਲਫਜ਼ ਸਮਝਿਆ ਵੰਡ ਹੋਈ ਕਰਬਲਾ। ਅਮੀਰ ਉਹ ਹੁੰਦਾ ਨਾ ਜਿਹਦਾ ਕਫਨ ਗੁਲਾਬੀ ਹੋਵੇ ਤਾਂ ਦੂਜਾ ਲੱਭ ਜਾਏ, ਗਰੀਬ ਉਹ ਹੁੰਦਾ ਜਿਹਦੀ ਮੁਸਲਮਾਨ ਕਮੀਜ਼ ਵੀ ਲਾ ਲੈ। ਅੱਲਾਹ ਅਕਬਰ। ਮੇਰੀ ਸਹਿਣ ਉੱਠੀਏ, ਮੇਰੀ ਸਹਿਣ ਦੇ ਜ਼ਿਹਨ 'ਚ ਆਇਆ, ਅਸਾਬੁਲ ਜ਼ਮੀਨ ਵਾਲੇ ਵੀ ਰਿਵਾਇਤ ਲਿਖੀ ਹੈ, ਬਜ਼ੁਰਗ ਵੀ ਇਸ ਅੰਦਾਜ਼ ਵਿੱਚ ਪੜ੍ਹਦੇ ਹਨ, ਮੇਰੀ ਸਹਿਣ ਦੇ ਜ਼ਿਹਨ 'ਚ ਆਇਆ ਕਿ ਆਪਣੇ ਦਰਵਾਜ਼ੇ 'ਤੇ ਬੰਨੀਆਂ ਵਿਹਣੀਆਂ ਧੀਆਂ ਪਹਿਚਾਣ ਦੀਆਂ ਜਾਂ ਨਹੀਂ, ਵਾਰਸ ਪਹਿਚਾਣਦਾ ਹੈ ਜਾਂ ਨਹੀਂ। ਉਸ ਅੱਕੇ ਬਿਰਾਜ ਨਾ ਹੀ ਪਹਿਚਾਣਿਆ, ਵੇ ਗੁਰਬਤ ਅਲੀ ਦੀ ਧੀ ਦੀ ਆਪਣੇ ਦਰਵਾਜ਼ੇ 'ਤੇ ਆ ਕੇ ਬਹਿ ਗਈ ਹੈ, ਆਪਣੇ ਸਾਹਮਣੇ ਘਰ ਵੱਲ ਕੰਢ ਹੋ ਗਈ ਸੀ, ਸਾਹਮਣੇ ਬਿਰਾਵਾਂ ਦੇ ਬੰਦ ਦਰਵਾਜ਼ਿਆਂ ਨੂੰ ਮੂੰਹ ਹੋ ਗਿਆ ਸੀ। ਲਫਜ਼ ਦੇ ਮਾਤਮ ਦੇ ਜੇ ਤੈਨੂੰ ਸਮਝ ਆ ਗਈ ਤੇ ਇਨਸਾਫ ਨਾਲ ਦੱਸ ਕਰ, ਜਿਹੜੀ ਬਹਿਣ ਪੌਣੇ 2 ਸਾਲ ਬਾਅਦ ਆਵੇ, ਅੱਗੋਂ 17 ਬਿਰਾਵਾਂ ਦੇ ਬੰਦ ਦਰਵਾਜ਼ੇ ਨਜ਼ਰ ਆਉਂਦੇ ਹੋਣ, ਔਰ ਉਸਨੂੰ ਯਕੀਨ ਵੀ ਹੋਵੇ ਇਹਨਾਂ ਦੇ ਖੋਲ੍ਹਣ ਵਾਲਾ ਕੋਈ ਨਹੀਂ, ਉਹ ਰੋਈ ਹੋਵੇਗੀ ਤਾਂ ਕਿਤਨਾ ਰੋਈ ਹੋਵੇ। ਉਹ ਜਿਹੜੇ ਬਿਰਾ ਦਾ ਬੰਦ ਦਰਵਾਜ਼ਾ ਵਹਿੰਦੀ ਆਈ ਨਾ, ਉਹਦਾ ਨਾਂ ਲੈ ਕੇ ਬਹਿਣ ਕਰਦੀ ਹੈ। ਜਦੋਂ ਹੁਸੈਨ ਦੇ ਬੰਦ ਦਰਵਾਜ਼ੇ ਤੇ ਨਿਗਾਹ ਪਈ, ਵਹਿਣ ਵਸ ਚ ਨਹੀਂ ਰਿਹਾ, ਉੱਚਾ ਵਹਿਣ ਕਰ ਗਿਆ ਦੇ ਹੁਸੈਨ ਨਹੀਂ ਭੁੱਲਦਾ ਤੇਰਾ ਭਜਦੇ ਘੋੜੇ ਤੋਂ ਲਾਣਾ। ਅੱਲਾਹ ਅੱਲਾਹ। ਜੋ ਮੇਰੇ ਹੁਸੈਨ ਦੇ ਰੋਣ ਦੀ ਆਵਾਜ਼ ਮੇਰੇ ਹੁਸੈਨ ਦੀਆਂ ਧੀਆਂ ਦੀਆਂ ਕੰਨਾਂ ਤੇ ਪਈ, ਇੰਜ ਦੋਵੇਂ ਸੈਯਦਾਂ ਦੀਆਂ ਕੁਰਾਨ ਪੀਆਂ ਪੜ੍ਹਦੀਆਂ ਹਨ, ਜਮਾਤ ਰੋਣ ਦੀ ਆਵਾਜ਼ ਧੀਆਂ ਦੀਆਂ ਕੰਨਾਂ ਤੇ ਪਈ। ਉਸ ਵੇਲੇ ਵੱਡੀ ਛੋਟੀ ਨਾ ਦੀ ਯਾਦੀ 28 ਰਜਬ ਡਿਡੀ ਕਰਾਈ, ਅੰਮਾ ਆਖਿਆ ਕਿਸੇ ਸਵਾਲ ਜ਼ਿਆਦਾ ਦੇਰ ਦਰਦ ਨਾ ਪਾਇਆ, ਤੈ ਨਹੀਂ ਸੁਣਿਆ ਮੈਂ ਸੁਣਿਆ ਦਰਦ ਕੋਈ ਸਵਾਲ ਨਾ ਗਈ ਹੈ। ਉਸ ਵਾਵਿਆ ਨੇ ਇਸ ਦਾ ਵੱਡਾ ਮਸਾਏ ਮੈਂ ਕੀ ਬੜਾ ਪੌਣੇ 2 ਸਾਲ ਬਾਅਦ ਸਕੀ ਦੇ ਮਾਂ ਦੇ ਸਾਹਮਣੇ ਬਹਿ ਕੇ ਪਿਆ ਦੇ ਜ਼ਈਫਾ ਸਾਰਾ ਮਦੀਨਾ ਜਾਣਦਾ ਸੀ ਸਰਦਾਰ ਰੱਬ ਜਾਫਰ ਤਿਆਰ ਦੀਆਂ ਪੋਤਰੀਆਂ, ਹੈਦਰ ਕਰਾਰ ਦੀਆਂ ਦੋਤਰੀਆਂ, ਸਾਡੇ ਘਰ ਕਿਸੇ ਸ਼ੈ ਦੀ ਕਮੀ ਨਹੀਂ। ਉਹ ਸੁਆਵੇ ਮਿੱਟੀ ਦੇ ਵਹਿ ਕਿਤਨਾ ਅਰਸਾ ਪੌਣੇ 2 ਸਾਲ, ਕੋਈ ਮਾਮਿਆਂ ਦੀ ਖਬਰ ਕੋਈ ਮਾਂ ਦੀ ਖਬਰ, ਦੇ ਮਾਂ ਦਾ ਆਤਮਾ ਕਿਆ ਦੇ ਜ਼ੈਫਾ ਦੁਆ ਕਰਿਆ, ਖਬਰਾਂ ਡਾਢੀਆਂ ਆਈਆਂ ਨੇ, ਪਹਿਲੀ ਖਬਰ ਆਈ ਹੈ ਮਾਮੇ ਮਰ ਗਏ ਨੇ, ਤੇ ਦੂਜੀ ਖਬਰ ਬੜੀ ਡਾਢੀ ਆਈ ਹੈ ਸਾਡੀ ਮਾਂ ਕਹਿ ਦੋ ਕੇ ਸ਼ਾਮ। ਆਵਾਜ਼ ਆਇਆ ਤੁਸਾਂ ਕੋ ਮੰਨੀਏ ਜਿਹੜੇ ਅੱਬਾਸ ਦੇ ਮਾਤਮੀ ਬੈਠੇ ਹੋ, ਉਸ ਵੇਲੇ ਦੀ ਮਾਂ ਦਾ ਆਤਮਾ ਕਿਹਾ ਦੀ ਮੰਨੀ ਕੋਈ ਨਹੀਂ ਅੰਮਾ ਇਕੱਲੇ ਨਹੀਂ ਨਾਲ ਮਾਮਾ ਵਾਜ਼ ਵੀ ਗਿਆ। ਮੇਰੇ ਸਣਾ ਦੇ ਜਾਓ ਕੁਰਾਨ ਪੜ੍ਹੋ, ਮੈਂ ਤੇ ਤੁਹਾਡਾ ਕੁਰਾਨ ਸੁਣਨ ਬਹਿ ਗਈ ਹਾਂ। ਦੋਵੇਂ ਦੀਆਂ ਉੱਠੀਆਂ ਕੁਰਾਨ ਖੋਲਿਆ, ਰਾਵੀਆਂ ਦਾ ਵੱਡੀ ਆਇਤ
ਉਸ ਵੇਲੇ ਵੱਡੀ ਛੋਟੀ ਦਾ ਮਾਪਿਆਂ ਦੇ ਰੋਂਦੇ ਕਿਉਂ ਹੈ ਕੁਰਾਨ ਪੜ ਲਫ਼ਜ਼ ਹੋਏ ਜੈ ਤਾਈ ਸਮੁਖ ਵੈਦੀ ਆਇਣ ਉਸ ਵੇਲੇ ਛੋਟੀ ਰੋ ਕੇ ਆਉਂਦੀ ਹੈ ਮੇਰੇ ਦੇ ਮੇਰੀ ਭੈਣ ਮੇਰਾ ਦਿਲ ਵਸ ਚ ਨਹੀਂ ਰਿਹਾ ਭੈਣ ਤੋਂ ਉਹਦੇ ਨਾਲ ਬਹਿ ਕੇ ਗੱਲਾਂ ਕਰਦੀ ਰਹੀ ਹੈ ਤੈ ਨਹੀਂ ਵੇਖਿਆ ਮੈਂ ਵੇਖਿਆ ਉਹਦੇ ਸਰ ਚੋ ਰੱਤ ਪਏ ਵਾਲੇ ਆਏ ਉਹਦੇ ਪੈਰ ਜ਼ਖਮੀ ਆਏ ਉਹਦੀ ਚਾਦਰ ਫੱਟੀ ਹੋਈ ਆਏ ਉੱਠ ਮਿਹਨਤ ਕਰਕੇ ਅੰਦਰ ਲੈ ਆਵੇ ਮਹਾਰਾਜ ਦੇ ਉਸੇ ਜੋ ਦੋਵੇਂ ਧੀਆਂ ਆਈਆਂ ਉਦੋਂ ਜਨਾਬੇ ਅਬਦੁੱਲਾ ਆ ਗਏ ਨਾ ਜਨਾਬੇ ਅਬਦੁੱਲਾ ਦੀ ਆਵਾਜ਼ ਆ ਰਹੀ ਹੈ ਮੇਰੀਆਂ ਧੀਆਂ ਇੰਝ ਲੱਗਦਾ ਹੈ ਸਵਾਲ ਲੈਣੋ ਕਾਫੀ ਦੇਰ ਬਾਬਾ ਖੈਰਾਤ ਦੇਣੇ ਆਏ ਲੈਂਦੇ ਨੇ ਮੇਰੀਆਂ ਧੀਆਂ ਤੁਸਾਂ ਥੋੜੇ ਦਿੰਦੇ ਉਸੇ ਦੀ ਜ਼ਰੂਰਤ ਜ਼ਿਆਦਾ ਇੰਜੇ ਜੇ ਵਿੱਚ ਹੱਥ ਪਾ ਕੇ ਆ ਜਾਂਦੇ ਫਰ ਜਿਤਨੀ ਜ਼ਰੂਰਤ ਚਾਲ ਅਗਰ ਬੱਚੀਆਂ ਥੋੜਾ ਦਿੱਤਾ ਨਾਰਾਜ਼ ਨਾ ਹੋਵੇ ਇਹਨਾਂ ਦੀ ਮਾਂ ਫਰ ਕੋਈ ਨਾ ਏ ਮੈਂ ਨਮਾਜ਼ ਪੜ੍ਹਨ ਗਿਆ ਆ ਸੋਸਵਾ ਵਿਆਹਿਆ ਜਦੋਂ ਵਾਰਸ ਵੀ ਨਹੀਂ ਸੁਣਿਆ ਤਾਂ ਮੇਰੀ ਸਿਰ ਉੱਚਾ ਹੁੰਦੀ ਹੈ ਉਸ ਵੇਲੇ ਜਨਾਬੇ ਅਬਦੁੱਲਾ ਨੇ ਉੱਚਾ ਨਾ ਰੋ ਜਿਹੜੀ ਸ਼ੈ ਮੰਗ ਮੈਂ ਦੇਣਾ ਹੱਥ ਵਧਾ ਕੇ ਆਉਂਦੀ ਹੈ ਉਸ ਵੇਲੇ ਕਿੱਥੇ ਆਏ ਜਦਾਂ ਮੈਂ ਚਾਦਰ ਮੰਗਦੇ ਰਹੀ ਹਾਂ